हेलो नमस्ते सत श्री अकाल आदाब मैं हाँ थोड़ी अपनी होस्ट ते दोस्त संध्या दत्ता ते मैं सब दर्शकों का निੱਘਾ स्वागत करना चाहती हाँ ਤੁਹਾਡੇ ਆਪਣੇ ਸ਼ੋ ਮਾਈਗ੍ਰੇਸ਼ਨ ਸੋਲੂਸ਼ਨਸ ਦੇ ਵਿੱਚ ਤੇ ਅੱਜ ਸਾਡੇ ਸ਼ੋ ਵਿੱਚ ਸਟੂਡੀਓ ਵਿੱਚ ਮੌਜੂਦ ਹੈਗੇ ਆ ਮਿਸਿਸ ਦਮਨ ਮਾਲਿਕ ਜੀ ਜੋ ਕਿ ਇੱਕ ਮਾਈਗ੍ਰੇਸ਼ਨ ਐਕਸਪਰਟ ਨੇ ਤੇ ਸਾਡੇ ਨਾਲ ਸਾਡੇ ਸ਼ੋ ਦੇ ਵਿੱਚ ਆਉਂਦੇ ਆ ਸਾਡੇ ਸਾਰੇ ਕੁਐਰੀਜ਼ ਦਾ ਰਿਪਲਾਈ ਕਰਨ ਵਾਸਤੇ ਤੇ ਲਾਸਟ ਸ਼ੋ ਵਿੱਚ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ ਸੈਕਸ਼ਨ 48 ਬਾਰੇ ਤੇ ਉਹਨਾਂ ਦੀ ਇੰਪਲੀਕੇਸ਼ਨਸ ਬਾਰੇ ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਨਿੱਘਾ ਸਵਾਗਤ ਕਰਨਾ ਚਾਹੁੰਦੀ ਹਾਂ ਵੈਲਕਮ ਜੀ ਮਿਸਿਸ ਦਮਨ ਮਾਲਿਕ ਜੀ ਸਾਡੇ ਸ਼ੋ ਵਿੱਚ ਆਉਣ ਵਾਸਤੇ ਥੈਂਕ ਯੂ ਜੀ ਥੈਂਕ ਯੂ ਸੋ ਮਚ ਤੇ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਲਾਸਟ ਟਾਈਮ ਅਸੀਂ ਆਪਣੇ ਸ਼ੋ 'ਚ ਕਾਫੀ ਡਿਟੇਲ ਵਿੱਚ ਸੈਕਸ਼ਨ 48 ਬਾਰ ਬਾਰੇ ਡਿਟੇਲ ਵਿੱਚ ਗੱਲ ਕੀਤੀ ਸੀ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਕੀ ਆਪਸ਼ਨਸ ਲਾਈਕ ਮੌਜੂਦ ਹੈਗੀਆਂ ਜਦੋਂ ਕਿਸੇ ਕਲਾਇੰਟ ਦਾ ਜਾਂ ਐਪਲੀਕੈਂਟ ਦਾ ਜਿਹੜਾ ਵੀਜ਼ਾ ਹੈ ਉਹ ਰਿਫਿਊਜ਼ ਹੋ ਜਾਂਦਾ ਆ ਜਾਂ ਕੈਂਸਲ ਹੋ ਜਾਂਦਾ ਹੈ ਤੇ ਉਹਦੇ ਉੱਪਰ ਸੈਕਸ਼ਨ 48 ਅਪਲਾਈ ਹੁੰਦਾ ਆ ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲਾ ਕੁਐਸਚਨ ਇਹ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਕਿਸੇ ਦਾ ਵੀਜ਼ਾ ਰਿਫਿਊਜ਼ ਹੁੰਦਾ ਆ ਜਾਂ ਕੋਈ ਡਿਸੀਜਨ ਜਿਹੜਾ ਹੁੰਦਾ ਹੈ ਉਹਦੇ ਹੱਕ 'ਚ ਨਹੀਂ ਜਾਂਦਾ ਤੇ ਅਸੀਂ ਉਹਨੂੰ ਰਿਵਿਊ ਪਾ ਸਕਦੇ ਹਾਂ ਜਾਂ ਅਸੀਂ ਅੱਗੇ ਕੀ ਆਪਸ਼ਨਸ ਲਾਈਕ ਲੈ ਸਕਦੇ ਹਾਂ ਜਾਂ ਕਿੱਦਾਂ ਫਰਦਰ ਅਸੀਂ ਮੂਵ ਕਰ ਸਕਦੇ ਉਸ ਕੇਸ ਬਾਰੇ ਹਾਂਜੀ ਸੰਧਿਆ ਜਿਸ ਤਰ੍ਹਾਂ ਕਿ ਆਪਾਂ ਲਾਸਟ ਟਾਈਮ ਡਿਸਕਸ ਕੀਤਾ ਸੀ ਕਿ ਸੈਕਸ਼ਨ 48 ਬਾਰ ਲੱਗਦਾ ਹੈ ਹਾਂਜੀ ਜਿਹੜੇ ਸਾਡੇ ਕਲਾਇੰਟ ਜਾਂ ਐਪਲੀਕੈਂਟ ਹੈਗਾ ਉਹ ਫਰਦਰ ਵੀਜ਼ਾ ਐਪਲੀਕੇਸ਼ਨਸ ਨਹੀਂ ਪਾ ਸਕਦਾ ਕੁਝ ਚੁਣਿੰਦਾ ਐਪਲੀਕੇਸ਼ਨਸ ਹੀ ਹੁੰਦੀਆਂ ਜਿਹਦਾ ਕਿ ਉਹਨਾਂ ਨੂੰ ਅਲਾਉਡ ਹੁੰਦਾ ਐਪਲੀਕੇਸ਼ਨ ਪਾਣਾ ਹਾਂਜੀ ਜੇ ਸਾਡਾ ਐਪਲੀਕੈਂਟ ਉਸ ਕ੍ਰਾਈਟੀਰੀਆ ਦੇ ਵਿੱਚ ਜਾਂ ਉਸ ਐਪਲੀਕੇਸ਼ਨਸ ਦੇ ਵਿੱਚ ਫਿਟ ਨਹੀਂ ਹੁੰਦਾ ਤੇ ਉਹਦੇ ਕੋਲ ਕੀ ਆਪਸ਼ਨ ਰਹਿ ਜਾਂਦਾ ਹੈ ਕਿ ਉਹ ਕੀ ਕਰੇ ਅੱਗੇ ਹਾਂਜੀ ਆਪਣਾ ਰਹਿਣ ਦਾ ਇੱਥੇ ਰਹਿਣ ਦਾ ਪੜ੍ਹਨ ਦਾ ਕੀ ਉਹਦਾ ਸਾਧਨ ਹੋਏ ਹਾਂਜੀ ਸੋ ਉਸ ਚੀਜ਼ ਦੇ ਲਈ ਜਿਹੜੀਆਂ ਐਪਲੀਕੇਸ਼ਨਸ ਦੇ ਵਿੱਚ ਰਿਵਿਊ ਅਲਾਉਡ ਹੁੰਦਾ ਆ ਉਹਦੇ ਵਿੱਚ ਇੱਕ ਫੈਸਿਲਿਟੀ ਅਵੇਲੇਬਲ ਹੈਗੀ ਹੈ ਜੋ ਕਿ ਹੈਗੀ ਹੈ ਐਡਮਿਨਿਸਟ੍ਰੇਟਿਵ ਅਪੀਲ ਟ੍ਰਿਬਿਊਨਲ AAT ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਾਂਜੀ ਬੇਸਿਕਲੀ ਇਹਦੇ ਵਿੱਚ ਇੱਕ ਮੈਰਿਟਸ ਰਿਵਿਊ ਕੀਤਾ ਜਾਂਦਾ ਹੈ ਉਸ ਐਪਲੀਕੇਸ਼ਨ ਦਾ ਸੋ ਮਾਈਗ੍ਰੇਸ਼ਨ ਡਿਸੀਜਨਸ ਸਰਟਨ ਮਾਈਗ੍ਰੇਸ਼ਨ ਡਿਸੀਜਨਸ ਜਿਹੜੇ ਹੈਗੇ ਹਾਂਜੀ ਉਹਨਾਂ ਦਾ ਰਿਵਿਊ ਅਲਾਉਡ ਹੈ ਓਕੇ ਸੋ in a short we can just say that ਕਿ ਇੱਕ ਐਪਲੀਕੇਸ਼ਨ ਜਿਹੜਾ ਐਪਲੀਕੈਂਟ ਹੈ ਇੱਕ ਐਪਲੀਕੇਸ਼ਨ ਲਗਾ ਸਕਦਾ ਉਸ ਰਿਵਿਊ ਨੂੰ ਉਸ ਡਿਸੀਜਨ ਨੂੰ ਚੈਲੰਜ ਕਰਦਾ ਆ ਆਪਣੀ ਐਪਲੀਕੇਸ਼ਨ ਦੀ ਮੈਰਿਟ ਦੇ ਉੱਤੇ ਹਾਂਜੀ ਜਦੋਂ ਇਹ ਐਪਲੀਕੇਸ਼ਨ ਡਿਸਾਈਡ ਹੁੰਦੀ ਹੈ ਤਾਂ ਕੇਸ ਦੇ ਫੈਕਟਸ ਤੇ ਐਪਲੀਕੇਸ਼ਨ ਆਫ ਲਾਅ ਬੋਥ ਥਿੰਗਸ ਆਰ ਬੀਇੰਗ reviewed in the tribunal to see if the decision was correct ਹਾਂਜੀ okay so that's an option for the applicants and the other people involved in the application ਹਾਂਜੀ ਤੇ ਕਿੱਦਾਂ ਦੀ ਲਾਈਕ ਜਿਹੜਾ ਤੁਸੀਂ ਕੌਣ ਮਤਲਬ ਜਿਹੜਾ ਰਿਵਿਊ ਹੁੰਦਾ ਆ ਉਹ ਕਿੱਦਾਂ ਅਪਲਾਈ ਕੀਤਾ ਜਾ ਸਕਦਾ ਹੈ ਜਾਂ ਕਿੱਦਾਂ ਦੀ ਐਪਲੀਕੇਸ਼ਨ ਜਿਹੜਾ AAT ਹੈਗਾ ਉਹ ਐਕਸੈਪਟ ਕਰਦਾ ਤੁਸੀਂ ਉਹਦੇ ਬਾਰੇ ਕੁਝ ਰੋਸ਼ਨੀ ਪਾਣਾ ਚਾਹੋਗੇ ਹਾਂਜੀ ਜ਼ਰੂਰ ਹਰ ਐਪਲੀਕੇਸ਼ਨ ਜਿਹੜੀ ਰਿਫਿਊਜ਼ ਹੁੰਦੀ ਹੈਗੀ ਆ ਵੀਜ਼ਾ ਐਪਲੀਕੇਸ਼ਨ ਜਾਂ ਹਰ ਵੀਜ਼ਾ ਜਿਹੜਾ ਕੈਂਸਲ ਹੁੰਦਾ ਹਰ ਕੈਂਸਲੇਸ਼ਨ ਜਾਂ ਰਿਫਿਊਜ਼ਲ ਤੇ ਰਿਵਿਊ ਨਹੀਂ ਪੈਂਦਾ ਜੇ ਰਿਵਿਊ ਅਲਾਉਡ ਹੋਏਗਾ ਤਾਂ ਰਿਫਿਊਜ਼ਲ ਜਾਂ ਕੈਂਸਲੇਸ਼ਨ ਦੇ ਉੱਤੇ ਮੈਂਸ਼ਨ ਕੀਤਾ ਜਾਏਗਾ ਕਿ ਹਾਂਜੀ ਦਿਸ ਡਿਸੀਜਨ ਇਜ਼ ਰਿਵਿਊਏਬਲ ਵਿਦ AAT okay so generally there is a time period there's a time limit ਜਿਹਦੇ ਵਿੱਚ applicant ਨੇ review ਪਾਣਾ ਹੁੰਦਾ ਜੇ ਤੁਸੀਂ ਉਹ opportunity miss ਕਰਦੇ ਹੋ ਤਾਂ basically ਤੁਸੀਂ review ਦੀ opportunity ਨੂੰ miss ਕੀਤਾ okay so usually it's 28 days or 35 days whichever comes first ਸੋ ਉਹਦੇ ਵਿੱਚ ਅਸੀਂ ਐਪਲੀਕੇਸ਼ਨ ਪਾਣੀ ਨਾ ਤੁਸੀਂ ਪੁੱਛਿਆ ਕਿ ਕਿਹੜੀ ਰਿਫਿਊਜ਼ਲ ਜਾਂ ਕਿਹੜੀ ਕੈਂਸਲੇਸ਼ਨ ਤੇ ਰਿਵਿਊ ਪੈਂਦਾ ਹਾਂਜੀ usually onshore applications ਜਿਹੜੀਆਂ ਰਿਫਿਊਜ਼ ਹੁੰਦੀਆਂ ਉਹਨਾਂ ਦੇ ਵਿੱਚ ਰਿਵਿਊ ਰਾਈਟਸ ਹੁੰਦੇ ਆ that's a very general criteria but specifically speaking student visa refusals cancellations partner visa refusals even if offshore can be reviewed sponsored family stream visitor visas could be reviewed regional sponsored employment visa cancellations could be reviewed the refusals also for the same visa could be reviewed ਇਹਦੇ ਵਿੱਚ ਮੇਨ ਚੀਜ਼ ਇਹ ਰਹਿ ਜਾਂਦੀ ਹੈ ਕਿ ਜਿਹੜਾ even if the applicant is offshore for example like in family sponsored stream ਜਿਹੜਾ ਸਪਾਂਸਰ ਹੈਗਾ approved sponsor ਉਹ ਆਸਟ੍ਰੇਲੀਅਨ ਸਿਟੀਜ਼ਨ ਜਾਂ ਰੈਜ਼ੀਡੈਂਟ ਜਾਂ ਐਲੀਜੀਬਲ ਨਿਊਜ਼ੀਲੈਂਡ ਸਿਟੀਜ਼ਨ ਹੈ ਜੋ ਕਿ ਆਸਟ੍ਰੇਲੀਆ 'ਚ ਮੌਜੂਦ ਹੈ ਤੇ ਉਹ ਰਿਵਿਊ ਲਈ ਐਪਲੀਕੇਸ਼ਨ ਪਾ ਸਕਦਾ
ਹਾਂਜੀ ਇਹ ਇੱਕ ਰਿਕੁਆਇਰਮੈਂਟ ਹੈਗੀ ਆ, ਬਟ ਜਨਰਲੀ ਸਪੀਕਿੰਗ all the cancellations or refusals are done onshore can be reviewed. ਹਾਂਜੀ ਤੇ ਜਦੋਂ ਵੀ ਕੋਈ ਪਾਉਂਦਾ ਹੈ ਤੇ ਉਹਨਾਂ ਦਾ ਕਿੰਨਾ ਕੁ ਖਰਚਾ ਆ ਜਾਂਦਾ, ਕਿੰਨੀ ਕੁ ਕਾਸਟ ਇਨਵੋਲਵ ਹੁੰਦੀ ਆ, ਤੇ ਨਾਲੇ ਕੋਈ ਕੰਸੈਸ਼ਨ ਦਾ ਕ੍ਰਾਈਟੇਰੀਆ ਹੈਗਾ ਇਹਦੇ ਵਿੱਚ ਕਿ ਨਹੀਂ ਇਸ ਵੀਜ਼ਾ ਦੇ ਵਿੱਚ? ਹਾਂਜੀ, there is a cost to it. Generally speaking, ਜੇ ਆਪਾਂ ਕੋਈ ਸਪੈਸ਼ਲ ਸਰਕਮਸਟੈਂਸ ਨਾ ਕੰਸੀਡਰ ਕਰੀਏ ਤੇ $1826 ਆਸਟ੍ਰੇਲੀਅਨ ਡਾਲਰ ਦੀ ਫੀਸ ਹੈਗੀ ਹੈ, ਜਿਹਦੇ ਵਿੱਚ ਪ੍ਰੋਸੈਸਿੰਗ ਐਂਡ ਆਲ ਦੈਟ ਜੋ ਹੀਅਰਿੰਗ ਹੋਏਗੀ ਕੇਸ ਦੀ ਰਿਵਿਊ ਦੀ, ਉਹ ਇਹਦੇ ਵਿੱਚ ਇਨਕਲੂਡਡ ਹੋਏਗੀ। ਕੰਸੈਸ਼ਨਸ ਜਿਹੜੇ ਆ ਹੁੰਦੇ ਆ, ਫॉर ਐਗਜ਼ਾਮਪਲ ਜੇ ਕਿਸੇ ਨੇ ਆਪਣਾ ਬ੍ਰਿਜਿੰਗ ਵੀਜ਼ਾ ਰਿਫਿਊਜ਼ਲ ਦੀ ਰਿਵਿਊ ਲੈਣਾ ਤੇ ਉਹਦੀ ਕੋਈ ਫੀ ਨਹੀਂ ਹੈਗੀ, ਓਕੇ, ਬਿਕਾਜ਼ ਇਟਸ ਅ ਸਿੰਪਲ ਕੇਸ। ਬਟ ਅਦਰਵਾਈਜ਼ ਜੇ ਕਿਸੇ ਨੂੰ ਕੋਈ ਫਾਈਨੈਂਸ਼ੀਅਲ ਹਾਰਡਸ਼ਿਪ ਹੈ ਜਿਹਦੇ ਬੇਸ ਤੇ ਉਹ ਕੰਸੈਸ਼ਨ ਲੈਣਾ ਚਾਹੁੰਦੇ ਹੈ ਕਿ ਉਹ ਪੇ ਨਹੀਂ ਕਰ ਸਕਦੇ, ਜੇ ਉਹਨਾਂ ਕੋਲ ਇਸ ਚੀਜ਼ ਨੂੰ ਪ੍ਰੂਵ ਕਰਨ ਲਈ ਪ੍ਰੋਪਰ ਐਵੀਡੈਂਸ ਹੈ ਤਾਂ ਉਹਦੇ ਬੇਸ ਤੇ ਵੀ 50% ਕੰਸੈਸ਼ਨ ਹੈ। ਹਾਂਜੀ ਬਟ ਮੇਕ ਸ਼ੋਰ ਇਹ ਕਰਨਾ ਹੁੰਦਾ ਐਪਲੀਕੈਂਟ ਨੇ ਕਿ ਜਿਹੜੀ ਐਪਲੀਕੇਸ਼ਨ ਹੈਗੀ ਆ ਉਹ ਡੈਡਲਾਈਨ ਜਿਹੜੀ ਟਾਈਮਲਾਈਨ ਹੈਗੀ ਆ ਸਾਡੇ ਕੋਲ 28 ਡੇਜ਼ ਦੀ, ਉਹ ਤੋਂ ਪਹਿਲਾਂ ਜਾਣੀ ਚਾਹੀਦੀ ਹੈ। ਹਾਂਜੀ ਐਂਡ ਉਹ ਤਾਂ ਹੀ ਪੱਕਾ ਹੁੰਦਾ ਹੈ ਜੇ ਐਪਲੀਕੇਸ਼ਨ ਫੀ ਨਾਲ ਜਾਏਗੀ। ਹਾਂਜੀ that's the only way to make sure that application has been submitted, ਕਿਉਂਕਿ ਜੇ ਐਪਲੀਕੇਸ਼ਨ ਨਹੀਂ ਜਾਂਦੀ ਤਾਂ the applicant or the client becomes illegal after 35 days because they don't have any other way of staying in Australia. So ਜਿਹੜਾ application ਚਲੇਗੀ ਰਿਵਿਊ ਲਈ, ਜਿਸ decision ਨੂੰ ਰਿਵਿਊ ਕਰਨਾ, ਉਹ decision is not taken to be finalized until the review is finalized. So which means that the application will be able to stay onshore waiting for the review legally. ਓਕੇ ਜੀ। ਤੇ ਨਾਲੇ ਜਿਹੜਾ ਇਹ ਰਿਵਿਊ ਪ੍ਰੋਸੈਸ ਆ, ਇਹਦੇ ਵਿੱਚ ਇਹਨੂੰ ਕਿੰਨਾ ਕੁ ਟਾਈਮ ਲੱਗਦਾ ਆ, ਤੇ ਕੋਈ ਲਾਈਕ ਪ੍ਰਾਇੋਰਟੀ ਬੇਸਿਸ ਤੇ ਵੀ ਪ੍ਰੋਸੈਸਿੰਗ ਹੁੰਦੀ ਆ ਇਸ ਰਿਵਿਊ ਪ੍ਰੋਸੈਸ ਜਦੋਂ ਅਸੀਂ ਕੋਈ ਐਪਲੀਕੇਸ਼ਨ ਲਾਉਂਦੇ ਹੈਗੇ ਆ? ਹਾਂਜੀ, ਹਰ ਐਪਲੀਕੇਸ਼ਨ ਦੇ ਆਪਣਾ ਡਿਫਰੈਂਟ ਟਾਈਮਲਾਈਨ ਪੀਰੀਅਡ ਹੈਗਾ। ਸ਼ਾਰਟੈਸਟ ਪੀਰੀਅਡ ਹੈਗਾ ਜੇ ਅਸੀਂ ਬ੍ਰਿਜਿੰਗ ਵੀਜ਼ਾ ਦਾ ਰਿਵਿਊ ਲੈਂਦੇ ਹਾਂ, ਦੈਟਸ 42 days ਐਵਰੇਜ। ਜੇ ਅਸੀਂ ਬਾਕੀ ਪਰਮਾਨੈਂਟ ਵੀਜ਼ੇ, ਫੈਮਿਲੀ ਵੀਜ਼ਾ, ਸਟੂਡੈਂਟ ਕੈਂਸਲੇਸ਼ਨਸ, ਰਿਫਿਊਜ਼ਲਸ, ਵਿਜ਼ਟਰ ਵੀਜ਼ਾ ਦੀ ਦੇਖੀਏ ਤਾਂ 1.5 ਸਾਲ ਤੋਂ 2.5 ਸਾਲ ਤੱਕ ਦਾ ਟਾਈਮ ਹੈਗਾ, ਵੇਟਿੰਗ ਪੀਰੀਅਡ ਹੈਗਾ, ਜਿਹਦੇ ਵਿੱਚ applicant is just having time to see what happens to the review. ਉਸ ਟਾਈਮ ਦੇ ਵਿੱਚ usually ਜਿਹੜੇ applicants ਹੈਗੇ ਆ, they try to prepare for their documentation and other documents relating to their previous visa application so that they could be submitted to the AAT, ਤਾਂ ਕਿ ਉਹਨਾਂ ਦੀ ਜਦੋਂ review ਦੀ date ਜਾਂ hearing ਦੀ date ਆਉਂਦੀ ਹੈ, that can help their case. But yes, so it's not a very quick process though, but it's meant in a way that the facts of the case are reviewed again on its merits. So whatever was considered in the application by the visa officer is reviewed again. So yeah, that's what takes time. ਓਕੇ ਜੀ। ਤੇ ਨਾਲੇ ਜਦੋਂ ਐਪਲੀਕੇਸ਼ਨ ਲੱਗੀ ਹੁੰਦੀ ਹੈ ਕਲਾਇੰਟ ਦੀ AAT ਵਿੱਚ, ਤੇ ਉਦੋਂ ਜਿਹੜਾ ਉਹਦੀ ਐਪਲੀਕੈਂਟ ਦਾ ਇਮੀਗ੍ਰੇਸ਼ਨ ਦਾ ਸਟੇਟਸ ਹੁੰਦਾ ਆ, ਉਹ ਕੀ ਹੁੰਦਾ ਆ? ਹਾਂਜੀ, that's something very important to the applicants all the time ਕਿ ਜੇ ਅਸੀਂ AAT ਦੀ ਐਪਲੀਕੇਸ਼ਨ ਲਗਾ ਦਿੰਦੇ ਹਾਂ ਤੇ ਕੀ ਹੋਏਗਾ ਕਿ ਅਸੀਂ ਆਸਟ੍ਰੇਲੀਆ 'ਚ ਲੀਗਲ ਰਹਾਂਗੇ ਜਾਂ ਸਾਡਾ ਇਮੀਗ੍ਰੇਸ਼ਨ ਸਟੇਟਸ ਕੀ ਹੋਏਗਾ। ਸੋ ਜੋ ਉਹਨਾਂ ਕੋਲ ਬ੍ਰਿਜਿੰਗ ਵੀਜ਼ਾ ਕੰਟੀਨਿਊਡ ਹੁੰਦਾ ਆ, ਇੱਕ ਐਪਲੀਕੇਸ਼ਨ ਲਗਾਉਣ ਤੋਂ ਬਾਅਦ ਬ੍ਰਿਜਿੰਗ ਵੀਜ਼ਾ ਦਿੱਤਾ ਜਾਂਦਾ ਲੀਗਲੀ ਰਹਿਣ ਲਈ ਆਸਟ੍ਰੇਲੀਆ 'ਚ, ਉਹੀ ਵੀਜ਼ਾ ਜਿਹੜਾ ਉਹਨਾਂ ਕੋਲ ਆਲਰੇਡੀ ਹੈ ਉਹ ਕੰਟੀਨਿਊ ਹੋਏਗਾ ਅਪੀਲ ਦੀ ਵੇਟ ਕਰਦੇ ਹੋਏ। So they can stay legally in the country and they will be able to travel also. If they want to travel, they can apply for a bridging visa that lets them travel, BVB. So they can go back and forth from Australia to the places they want to visit and come back and still wait for the review and make sure they get an finalized answer from the tribunal. ਤੇ ਜਦੋਂ ਐਪਲੀਕੇਸ਼ਨ ਲਾਉਂਦਾ ਕਿ ਕਲਾਇੰਟ ਤੇ ਅਗਰ ਡਿਸੀਜਨ ਉਹਦੇ ਹੱਕ 'ਚ ਆਉਂਦਾ, ਉਹਦੇ ਫੇਵਰ 'ਚ ਆਉਂਦਾ ਆ,
ਤੇ ਨੈਕਸਟ ਸਟੈਪ ਕੀ ਹੈਗਾ ਜੋ ਐਪਲੀਕੈਂਟ ਲਾਈਕ ਕਿੰਨਾ ਫਰਦਰ ਪ੍ਰੋਸੀਡ ਕਰ ਸਕਦਾ, ਨੈਕਸਟ ਸਟੈਪ ਕੀ ਹੋਣਾ ਚਾਹੀਦਾ ਉਹਦਾ ਐਪਲੀਕੈਂਟ? ਹਾਂਜੀ, ਜਦੋਂ ਇੱਕ ਪ੍ਰੋਸੈਸ ਹੈ, ਫॉर एग्जांपल ਅਸੀਂ ਇੱਥੇ ਐਗਜ਼ਾਮਪਲ ਲਵਾਂਗੇ ਆਪਣੇ ਸਟੂਡੈਂਟ ਵੀਜ਼ਾ ਰਿਫਿਊਜ਼ਲ ਦੀ। ਜੇ ਕਿਸੇ ਦਾ ਕੋਈ ਸਟੂਡੈਂਟ ਵੀਜ਼ਾ ਰਿਫਿਊਜ਼ ਹੋਇਆ ਤੇ ਉਹਨਾਂ ਨੇ AAT ਵਿੱਚ ਫॉर एग्जांपल ਐਪਲੀਕੇਸ਼ਨ ਲਗਾਈ, ਵੇਟਿੰਗ ਪੀਰੀਅਡ ਤੋਂ ਬਾਅਦ ਜਦੋਂ ਉਹਨਾਂ ਦਾ hearing ਜਾਂ review ਦੀ date ਆਉਂਦੀ ਹੈ, and if they happen to be in the case because they haven't breached any visa conditions in the past, all the time they were waiting, so if the decision comes in their favor, 2-3 things can happen. ਹਾਂਜੀ, ਜਾਂ ਤਾਂ AAT ਇੱਕ ਨਵਾਂ ਡਿਸੀਜਨ ਦੇ ਸਕਦੀ ਹੈ, ਪੁਰਾਣੇ ਡਿਸੀਜਨ ਨੂੰ ਹਟਾ ਕੇ ਜਾਂ ਉਹਨੂੰ ਵੇਰੀ ਕਰ ਸਕਦੀ ਹੈ, ਜਾਂ ਉਸੇ ਡਿਸੀਜਨ ਨੂੰ ਪੱਕਾ ਕਰ ਸਕਦੀ ਹੈ ਕਿ ਜੋ ਡਿਸੀਜਨ ਦਿੱਤਾ ਗਿਆ ਸੀਗਾ ਵੀਜ਼ਾ ਆਫਿਸਰ ਵੱਲੋਂ ਉਹ ਠੀਕ ਸੀ, ਜਾਂ ਵੀਜ਼ਾ ਆਫਿਸਰ ਨੂੰ ਦੁਬਾਰਾ ਵਾਪਸ ਭੇਜੀ ਜਾ ਸਕਦੀ ਹੈ ਫਾਈਲ ਕੇ ਰੀਕਨਸੀਡਰ ਦ ਡਿਸੀਜਨ that you have given, it may not be in right according to the documentation that the applicant has provided to the AAT. There is another thing that can happen if the decision is in the favor, and that is the refund of the fee. So somebody who has paid the full fee will get 50% of the refund of the full fee. And somebody who has paid a concessional fee will be refunded 50% of the concessional fee they have paid to the AAT. So that's incentive the applicant will have because they have won the appeal. Yes, that's what happens. ਹਾਂਜੀ, ਤੇ ਆਈ ਥਿੰਕ ਸਾਰੇ ਸ਼ੋਤਿਆਂ ਨੂੰ ਜਿਨ੍ਹਾਂ ਨੂੰ ਕਾਫੀ ਡਾਊਟ ਸੀ ਕਿ ਉਹ ਕੀ ਸਟੈਪਸ ਫਰਦਰ ਚੱਕ ਸਕਦੇ, ਕਾਫੀ ਲਾਈਕ ਸਮਝ ਆ ਗਿਆ ਹੋਣਾ ਡਿਟੇਲ ਵਿੱਚ, ਬਟ ਸਾਨੂੰ ਕੁਝ ਕੁਐਸਚਨਸ ਮਿਲੇ ਹੈਗੇ ਆ, ਕੁਐਰੀਜ਼ ਮਿਲੀਆਂ ਹੈਗੀਆਂ ਆਪਣੇ ਨੰਬਰ ਤੇ ਕਾਫੀ ਸਟੂਡੈਂਟ ਜਿਹੜੇ ਹੈਗੇ ਉਹ ਪੁੱਛਣਾ ਚਾਹੁੰਦੇ ਆ ਕਿ ਅਗਰ ਉਹ ਕੋਈ ਪੜ੍ਹਾਈ ਕਰਦੇ ਪਏ ਹੈ ਤੇ ਉਹ ਇੱਕਦਮ ਨਾਲ ਆਪਣਾ ਜਿਹੜਾ ਕੋਰਸ ਹੈਗਾ ਉਹ ਚੇਂਜ ਕਰਨਾ ਚਾਹੁੰਦੇ ਆ, ਤੇ ਜਿਹੜਾ ਉਹਨਾਂ ਦਾ ਕੋਰਸ ਆਫ ਚੋਇਸ ਆ ਉਹ ਚਾਹੁੰਦੇ ਕਿ ਅਸੀਂ ਕੁਕਰੀ ਲੈਂਦੇ ਆ, ਤੇ ਉਹ ਕੋਰਸ ਲੈਣ ਦਾ ਸਾਨੂੰ ਕੀ ਫਾਇਦਾ ਹੋਊਗਾ ਜਾਂ ਕੀ ਬੈਨੀਫਿਟ ਹੋਊਗਾ, ਉਹਦੇ ਬਾਰੇ ਜਾਣਨਾ ਚਾਹੁੰਦੇ ਤੁਹਾਡੇ ਕੋਲੋਂ। ਤੇ ਹਾਂਜੀ, ਤੁਸੀਂ ਉਹਦੇ ਬਾਰੇ ਕੁਝ ਦੱਸੋ ਸਾਨੂੰ ਪਲੀਜ਼। Kukri has been one of the favorite courses among international students of all time. So ਕਾਫੀ ਸਟੂਡੈਂਟਸ ਦੀ ਇਨਕੁਆਰੀ ਹੁੰਦੀ ਹੈ ਕਿ ਜੇ ਉਹ ਕੋਰਸ ਚੇਂਜ ਕਰਨਾ ਚਾਹੁੰਦੇ ਜਾਂ ਸਾਈਡ ਬਾਈ ਸਾਈਡ ਟੂ ਦੇਅਰ ਮੇਨ ਸਟੱਡੀ ਜੇ ਉਹ ਕੁਕਰੀ ਦੀ ਸਟੱਡੀ ਲੈ ਲੈਣ ਤਾਂ ਉਹਨਾਂ ਨੂੰ ਕੋਈ ਬੈਨੀਫਿਟ ਹੈ ਜਾਂ ਨਹੀਂ। ਸੋ ਫਸਟ ਆਫ ਆਲ ਮੈਂ ਦੱਸਣਾ ਚਾਹਾਂਗੀ ਕਿ ਕੁਕਰੀ ਦੀ ਜਿਹੜੀ ਸਟੱਡੀ ਹੈਗੀ ਹੈ, ਜਿਹੜੀ ਇਹਦੇ ਆਊਟਕਮਸ ਹੈਗੇ ਆ, ਫॉर एग्जांपल ਸ਼ੈਫ ਜਾਂ ਕੁਕ ਜਾਂ ਜਿਹੜੇ ਸਟੂਡੈਂਟਸ ਇਹਨੂੰ ਐਜ਼ ਅ ਪੈਕੇਜ ਸਟੱਡੀ ਕਰਦੇ ਨੇ, ਸਰਟ ਫੋਰ ਕਮਰਸ਼ੀਅਲ ਕੁਕਰੀ ਪਲੱਸ ਡਿਪਲੋਮਾ ਆਫ ਹੌਸਪਿਟੈਲਿਟੀ, ਉਹਨਾਂ ਲਈ ਜਿਹੜੇ ਆਊਟਕਮ ਹੈਗੇ ਆ ਹੋਰ ਵੀ ਡਾਈਵਰਸ ਹੈਗੇ ਆ, ਫॉर एग्जांपल ਕੈਫੇ ਮੈਨੇਜਰਸ, ਰੈਸਟੋਰੈਂਟ ਮੈਨੇਜਰਸ। ਇਹ ਸਭ ਜਿਹੜੇ ਆਪਾਂ ਆਕੂਪੇਸ਼ਨ ਦੀ ਗੱਲ ਕਰ ਰਹੇ ਹਾਂ, ਇਹ SOL ਲਿਸਟ ਜਿਹਨੂੰ ਆਪਾਂ ਸਕਿਲਡ ਆਕੂਪੇਸ਼ਨਲ ਲਿਸਟ ਕਹਿੰਦੇ ਹਾਂ ਆਸਟ੍ਰੇਲੀਆ ਦੀ, ਉਹਦੇ ਵਿੱਚ ਹੈ। Not only that, each state also have these occupations in their skill shortage list. So from that point of view, studying cookery is beneficial to their migration in Australia. The other important thing to be noted here is in today's time, in today's date, there has been a survey that largely there are 46,000 jobs in hospitality industry that are available for somebody to come and do the job. They are diverse kind of jobs, and ਉਹਨਾਂ 46,000 jobs ਦੇ ਵਿੱਚੋਂ 8,000 jobs ਸਿਰਫ chefs ਦੀਆਂ ਨੇ। So you can understand how cookery can benefit an international student and how they can see their future career or a future migration opportunity in that. ਉਸੇ 46,000 ਦੇ ਵਿੱਚੋਂ 14,000 jobs ਸਾਡੇ restaurant manager ਜਾਂ cafe managers ਦੀ available ਹੈ। So at the end, all this shortage of skilled labor in that hospitality industry has made this hospitality industry a critical sector in today's time where we need more people to work. ਹਾਂਜੀ, ਬਿਕਾਜ਼ ਕਾਫੀ ਸਟੂਡੈਂਟਸ ਕੁਕਰੀ ਦੇ ਕੋਰਸਿਸ ਲੈਂਦੇ ਆ, ਆਈ ਥਿੰਕ ਕਾਫੀ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਤੇ ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਉਹ ਫੁਲਫਿਲ ਨਹੀਂ ਹੁੰਦੀਆਂ ਬਿਕਾਜ਼ ਜ਼ਰੂਰੀ ਨਹੀਂ ਹੈਗਾ ਜਿਹੜਾ
ਕੁਕਰੀ ਦਾ ਕੋਰਸ ਕਰਦਾ ਹੈ, that person ends up getting a job as a chef, you know, ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜਾਂ ਤਾਂ ਫੀਲਡ ਚੇਂਜ ਕਰ ਲੈਂਦੇ ਆ ਜਾਂ ਉਹਨਾਂ ਨੂੰ ਉਹ ਪ੍ਰੋਪਰ ਨਹੀਂ ਮਿਲਦਾ ਹੈਗਾ। ਤੇ ਆਈ ਥਿੰਕ ਜੋ ਸਾਡੇ ਕਲਾਇੰਟ ਸਾਡੇ ਤੋਂ ਜਾਣਨਾ ਚਾਹੁੰਦੇ ਆ ਉਹਨਾਂ ਨੂੰ ਕਲੀਅਰ ਹੋ ਗਿਆ ਹੋਣਾ, ਅਗਰ ਉਹ ਆਪਣਾ ਕੋਰਸ ਚੇਂਜ ਕਰਨਾ ਚਾਹੁੰਦੇ ਆ ਤਾਂ ਉਹ ਈਜ਼ੀਲੀ ਕਰ ਸਕਦੇ ਆ। ਐਂਡ ਅਗਰ ਉਹ ਕੁਕਰੀ ਲੈਣਾ ਚਾਹੁੰਦੇ ਆ ਉਹਨਾਂ ਵਾਸਤੇ ਬਹੁਤ ਬੈਨੀਫੀਸ਼ੀਅਲ ਹੋਊਗੀ, ਕਿਉਂਕਿ ਬੇਸਿਕਲੀ ਉਹਨਾਂ ਦਾ ਮੇਨ ਮੋਟਿਵ ਇਹੀ ਆ ਕਿ ਅਸੀਂ ਇੱਥੇ ਸਟੱਡੀਜ਼ ਕੰਪਲੀਟ ਕਰਕੇ ਆਪਣੇ ਰੈਜ਼ੀਡੈਂਸੀ ਵੱਲ ਜਾਈਏ। ਹਾਂਜੀ, ਚੇਂਜ ਆਫ ਕੋਰਸ ਮੈਂ ਦੱਸਣਾ ਚਾਹਾਂਗੀ ਕਿ would have to be with not breaching any of their visa conditions. It has to be done along those lines. Not just a change, it has to just be a change. Another thing I want to add here is ਜਦੋਂ ਦਾ COVID ਦਾ ਟਾਈਮ ਆਇਆ ਲਾਸਟ ਈਅਰ ਤੋਂ 2020 ਤੋਂ ਸਾਡੇ ਜਿਹੜੇ ਕਿ ਇੱਕ ਹੋਰ ਸਰਵੇ ਹੈਗਾ ਜਿਹਦੇ ਵਿੱਚ ਦੱਸਿਆ ਗਿਆ ਕਿ 43,000 ਆਸਟ੍ਰੇਲੀਅਨਸ ਇੱਦਾਂ ਦੇ ਹੈਗੇ ਜੋ ਕਿ ਮੈਟਰੋਪੋਲੀਟਨ ਸਿਟੀਜ਼ ਤੋਂ ਮੂਵ ਹੋ ਗਏ ਰੀਜਨਲ ਆਸਟ੍ਰੇਲੀਆ ਦੇ। ਹਾਂਜੀ। And especially in regional Australia, there are people who are needed to perform this skilled, duties in hospitality and tourism sector. And because of influx of Australians themselves moving to regional areas, and of course those regional areas also being the tourism spots, there are extra need for hospitality workers in those areas. So that's another addition to the factor that there is lots of opportunity for the people who do these courses, because they will be part of that industry if they want to, because there are lots of vacancies there. There is specifically talking about migration outcome, as you have spoken before. Those international students who study 2 years of cookery and hospitality courses are also eligible to apply for graduate work visa 485, which can eventually lead them to 190 and 491, which are the provisional temporary visa, and the 190 the permanent skill visa. ਤੁਸੀਂ ਇਹਨਾਂ ਬਾਰੇ ਗੱਲ ਕੀਤੀ ਆ। Yes. So it's on the whole picture, on a wholesome picture, these courses are quite beneficial for the international students. ਹਾਂਜੀ, ਤੇ ਥੈਂਕ ਯੂ, ਤੁਸੀਂ ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕੀਤਾ, ਕਿਉਂਕਿ ਕਾਫੀ ਜਾਣਿਆਂ ਨੇ ਸੇਮ ਕੁਐਸਚਨ ਸਾਨੂੰ ਭੇਜਿਆ ਸੀ। ਉਹ ਪੁੱਛਣਾ ਚਾਹੁੰਦੇ ਸੀ ਕਿ ਅਸੀਂ ਕੋਰਸ ਅਗਰ ਚੇਂਜ ਕਰਦੇ ਹਾਂ ਤੇ ਉਹ ਕਿੰਨਾ ਕੁ ਬੈਨੀਫੀਸ਼ੀਅਲ ਹੁੰਦਾ ਹੈ। ਬਟ ਡੈਫੀਨੇਟਲੀ ਤੁਸੀਂ ਇੱਕਦਮ ਨਾਲ ਆਪਣਾ ਕੋਰਸ ਚੇਂਜ ਨਹੀਂ ਕਰ ਸਕਦੇ। ਤੁਹਾਨੂੰ ਜੋ ਵੀ ਜਿਸ ਕਾਲਜ ਜਾਂ ਯੂਨੀਵਰਸਿਟੀ ਤੁਸੀਂ ਪੜ੍ਹ ਰਹੇ ਹੈਗੇ ਉਹਨਾਂ ਦੇ ਰੂਲਸ ਪ੍ਰੋਪਰ ਫੋਲੋ ਕਰਨੇ ਪੈਣੇ ਆ, ਤੇ ਤੁਸੀਂ ਉਸ ਤੋਂ ਬਾਅਦ ਆਪਣਾ ਜਿਹੜਾ ਪ੍ਰੋਸੈਸ ਹੈਗਾ ਉਹਨੂੰ ਫੋਲੋ ਕਰਕੇ ਡੈਫੀਨੇਟਲੀ ਤੁਸੀਂ ਦੂਜੇ ਕੋਰਸ ਵਾਸਤੇ ਜਾ ਸਕਦੇ ਹੋ। ਤੇ ਇੱਕ ਸਾਡੇ ਕਲਾਇੰਟ ਹੈਗੇ ਆ, ਉਹ ਜਾਣਨਾ ਚਾਹੁੰਦੇ ਆ ਕਿ ਜਿਹੜਾ 485 ਵੀਜ਼ਾ ਹੋਲਡਰ ਆ ਜਾਂ ਜਿਨ੍ਹਾਂ ਦੇ ਕੋਲ 485 ਵੀਜ਼ਾ ਸਬ ਕਲਾਸ ਹੋਲਡਰ ਹੁੰਦੇ, ਉਹ ਕੋਈ ਆਪਣੀ ਸਟੱਡੀਜ਼ ਕਰ ਸਕਦੇ ਆ ਉਸ ਵੀਜ਼ਾ ਤੇ ਰਹਿ ਕੇ, ਤੇ ਅਗਰ ਉਹ ਕਰਦੇ ਆ ਤੇ ਉਹ ਸਟੱਡੀਜ਼ ਫਾਸਟ ਟਰੈਕ ਲਾਈਕ ਹੋ ਸਕਦੀਆਂ ਕਿ ਨਹੀਂ? ਹਾਂਜੀ, ਜਿਹੜੇ 485 ਵੀਜ਼ਾ ਹੋਲਡਰਸ ਹੈਗੇ ਨੇ ਉਹਨਾਂ ਕੋਲ ਫੁੱਲ ਟਾਈਮ ਸਟੱਡੀ ਐਂਡ ਫੁੱਲ ਟਾਈਮ ਵਰਕ ਰਾਈਟਸ ਹੈਗੇ ਨੇ। ਸਮਟਾਈਮਸ ਉਹਨਾਂ ਦੀ ਜਿਹੜੀ ਮੇਨ ਸਟੱਡੀ ਸਟੂਡੈਂਟ ਵੀਜ਼ੇ ਤੇ ਰਹੀ ਹੁੰਦੀ ਹੈ, may not be in a field that can give them immediate migration outcome, or there is a lot of competition in that area. So they want to either upgrade their education in a field where there is much more opportunity than what they are in already. So that's then study becomes another option for them. They can study on 485 full time if they want, and that helps them fast track their course. So fast tracking their course will also eventually help them with another outcome in that area of study. For example, koi cookery karna chahta hai 485 that would be easily be done. And not only that, it could also be fast tracked for them. Okay ਜੀ, ਥੈਂਕ ਯੂ ਇਸ ਨੂੰ ਵੀ ਚੰਗੀ ਤਰ੍ਹਾਂ ਐਕਸਪਲੇਨ ਕਰਨ ਵਾਸਤੇ। ਤੇ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਿਸਿਸ ਦਮਨ ਮਲਿਕ ਜੀ ਜੋ ਕਿ ਸਾਡੇ ਮਾਈਗ੍ਰੇਸ਼ਨ ਐਕਸਪਰਟ ਨੇ ਤੇ ਆਪਣਾ ਕੀਮਤੀ ਟਾਈਮ ਸਾਨੂੰ ਦਿੰਦੇ ਹੈਗੇ ਆ ਐਵਰੀ ਵੀਕ, ਤੇ ਉਹਨਾਂ ਦਾ ਜਿਹੜਾ ਆਫਿਸ ਹੈ ਉਹ ਵੂਲਨ ਕਾਬਾ 'ਚ ਹੈਗਾ ਆ 180 ਲੋਗਨ ਰੋਡ ਤੇ ਉਹਨਾਂ ਦੇ ਆਫਿਸ ਦਾ ਨਾਮ ਹੈ ਵਨ ਵਰਲਡ ਮਾਈਗ੍ਰੇਸ਼ਨ ਐਂਡ ਐਜੂਕੇਸ਼ਨ। ਤੇ ਅਗਰ ਤੁਸੀਂ ਕੁਛ ਵੀ ਮਾਈਗ੍ਰੇਸ਼ਨ ਤੋਂ ਰਿਲੇਟਡ ਅਪਡੇਟ ਜਾਣਨਾ ਚਾਹੁੰਦੇ ਹੋ ਤੇ ਤੁਸੀਂ ਫੇਸਬੁੱਕ ਤੇ ਜਾ ਕੇ ਫੋਲੋ ਕਰ ਸਕਦੇ ਹੋ, ਤੇ ਉਹਨਾਂ ਦੇ ਆਫਿਸ ਵੱਲੋਂ ਹਮੇਸ਼ਾ ਨਵੇਂ ਰੂਲਸ ਜਾਂ ਜੋ ਵੀ ਅਪਡੇਟਸ ਹੁੰਦੀਆਂ ਉਹਦੇ ਬਾਰੇ ਕੁਛ ਨਾ ਕੁਛ ਉਹ ਸ਼ੇਅਰ ਕਰਦੇ ਰਹਿੰਦੇ ਆ।
ਤੇ ਨਾਲੇ ਇਹ ਫੇਸਬੁੱਕ ਤੇ ਪੇਜ ਹੈਗਾ 1-1 ਮਾਈਗ੍ਰੇਸ਼ਨ ਤੇ ਐਜੂਕੇਸ਼ਨ ਦਾ। ਤੇ ਅਗਰ ਤੁਹਾਡੀ ਕੋਈ ਕੁਇਰੀਜ਼ ਹੈਗੀਆਂ ਜਿਹੜੀ ਤੁਸੀਂ ਡਿਟੇਲ ਵਿੱਚ ਸਾਡੇ ਨਾਲ ਡਿਸਕਸ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਕੋਈ ਡਾਕੂਮੈਂਟਸ ਭੇਜਣਾ ਚਾਹੁੰਦੇ ਹੋ, ਤੇ ਤੁਸੀਂ ਮਿਸਿਸ ਦਮਨ ਮਲਿਕ ਜੀ ਨੂੰ info@oneworldeducation.com.au ਤੇ ਭੇਜ ਸਕਦੇ ਹੋ। ਮੈਂ ਦੁਬਾਰਾ ਰਿਪੀਟ ਕਰਨਾ ਚਾਹੁੰਦੀ ਹਾਂ, info@oneworldeducation.com.au ਤੇ ਭੇਜ ਸਕਦੇ ਹੋ। ਤੇ ਤੁਹਾਨੂੰ ਜੋ ਵੀ ਤੁਸੀਂ ਮੇਲਸ ਉਹਨਾਂ ਨੂੰ ਭੇਜੋਗੇ ਡੈਫੀਨੇਟਲੀ ਉਹਨਾਂ ਦੇ ਆਫਿਸ ਵੱਲੋਂ ਤੁਹਾਨੂੰ ਰਿਪਲਾਈ ਕੀਤੀ ਜਾਊਗੀ। ਤੇ ਅਗਰ ਤੁਸੀਂ ਚਾਹੁੰਦੇ ਹੋ ਸਾਡੇ ਨਾਲ ਫੋਨ ਦੇ ਉੱਪਰ ਕਨੈਕਟ ਹੋਣਾ ਜਾਂ ਫੋਨ ਦੇ WhatsApp ਸਾਨੂੰ ਭੇਜਣਾ ਚਾਹੁੰਦੇ ਹੋ, ਤੇ ਤੁਸੀਂ ਸਾਨੂੰ ਆਪਣੀ ਜਿੰਨੀ ਵੀ ਕੁਐਰੀਜ਼ ਹੈਗੀਆਂ ਉਹ ਭੇਜ ਸਕਦੇ ਹੋ +61 4810122345 ਤੇ ਨੰਬਰ ਥੱਲੇ ਸਕਰੀਨ ਤੇ ਆ ਰਿਹਾ ਹੈ। ਤੇ ਮੈਂ ਥੈਂਕ ਯੂ ਕਰਨਾ ਚਾਹੁੰਦੀ ਤੁਹਾਡੇ ਸਾਰੇ ਸਰੋਤਿਆਂ ਦਾ, ਤੁਹਾਨੂੰ ਇੰਨਾ ਸਾਰਾ ਪਿਆਰ ਦੇਣ ਵਾਸਤੇ। ਤੇ ਅਸੀਂ ਵੇਟ ਕਰਾਂਗੇ ਤੁਹਾਡੇ ਹੋਰ ਬਹੁਤ ਸਾਰੇ ਕੁਐਰੀਜ਼ ਦਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਸ਼ੋਅ ਵਿੱਚ ਅਸੀਂ ਕੋਈ ਨਵਾਂ ਟੌਪਿਕ ਜਾਂ ਜੋ ਵੀ ਤੁਹਾਡਾ ਕੋਈ ਫੇਵਰੇਟ ਹੋਵੇ ਜਿਹਦੇ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਲੈ ਕੇ ਜਲਦੀ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੁਸੀਂ ਸਾਰੇ ਆਪਣਾ ਧਿਆਨ ਰੱਖੋ। ਥੈਂਕ ਯੂ ਸੋ ਮਚ ਜੀ। ਸ਼ਬਾ ਖੈਰ। ਥੈਂਕ ਯੂ ਜੀ। ਸਤਿ ਸ਼੍ਰੀ ਅਕਾਲ।